केंद्र नाल मीटिंग करने संबंधी किसानों की आपसी एक अहम मीटिंग हुई है जिदे विच होर भी कई अहम फैसले लए गए ने। साडे नाल किसान आगू मनजीत सिंह राय मौजूद ने, उन्हां नाल गलबात करदे आ। राय साहब स्वागत है रोजाना लोक नाल। जी जी स्वागत है जी, तुहाडा बहुत बहुत धन्यवाद है जी। राय साहब जिहड़ी मीटिंग हुई है इहदे विच पहलां तां इह तां तुसीं दस चुके हो कि 29 जिहड़ा दिसंबर नूं मीटिंग होगी सवेरे 11 बजे, होर इहदे विच की कुछ अहम फैसले लए गए? देखो ये पहला तो यही अहम फैसला सी पे आपां 29 तरीक नूं सरकार नूं डेट दिती है, क्योंकि उन्होंने जिहड़ी सीधी गल रखी सी भई तुसीं सानूं डेट दिओ, पर सरकार बड़ी खुले मन नाल गल करना चाहुंदी, इस करके असीं 29 तरीक उन्हां नूं दे दित्ती है। सैकेंड हुण जिहड़ी गल है वह यह सी भी इस अंदोलन नूं तिखा करन वास्ते होर असीं एक जिहड़ी आ ट्रैक्टर मार्च रखिआ, ट्रैक्टर ट्रॉली मार्च विच सिंघू बॉर्डर तों करांगे, वो कुंडली बॉर्डर सॉरी टिकरी जावांगे, टिकरी बॉर्डर तों फिर हो सकदा असीं पलवल भी जाइए, तो वो बड़ा मार्च होगा जिहदे विच जे सड़कां ते जाम लगदा सरकार दी जिम्मेवारी होगी। एक तरह का कह दिओ भई सरकार नूं जगाउण लई भी सरकार हले सुती पई है, एक महीने तो किसान सड़कां ते आ, तो उन्होंने कोई ठोस हल निकल नहीं रहा, तो ये सरकार नूं और एक साडा ट्रायल भी आ भी असीं पहलां यह मार्च करांगे और ये साडा ट्रायल है, फिर हो सकता भी असीं कितें दिल्ली वालों भी ट्रायल कर लईए किसी वेले। मार्च कदों करोगे? ये असीं जिहड़ा नहीं 30 तरीक नूं मीटिंग बाद करांगे, 30 तरीक का रखिया इतों सिंघू बॉर्डर तो चलेगा और बड़ा काफिला ट्रैक्टर का जोड़ा वो सड़क पर चढ़ेगा, जोड़ा KMP है जोड़ा एक्सप्रैस वे है इन्हों का, वो चढ़ेगा वो चढ़ के फिर जाएगा। पहली बार होया कि मीटिंग के एजेंडे भी अपने वालों ही दिए गए हैं, प्रपोजल जो वालों भेजे गए की एक बार सा दर्शकों दस दौ असी सरकार दिता एजेंडा भी जोड़ा तुम सू दसो भी जोड़े कानून रद्द करने ने उन्हां वास्ते तुहाडी की प्रपोजल है, किवें रद्द करोगे वो सानू दसो, जिहड़ी MSP दी प्रोक्योरमेंट है उन्हूं तुसीं कहिंदे असीं लागू कर दिंदे आ, वो किवें लागू करोगे वो सारा कुछ सानू लिखती च दिओ, तिन्नों कानून रद्द जिहड़े दूसरे कानून वो भी रद्द, जिहड़ा नहीं आया वो तो नहीं आऊगा कहिंदे इलैक्ट्रिसिटी बिल, मतलब यह हैगा भी कहण दा भी सरकार सानू लिखती च देवे भी असीं इन्हां नूं किवें रद्द करांगे, की उहदा तरीका होएगा, की उहदा एजेंडा होएगा, वो सारा कुछ असीं उन्हां नूं लिख के मतलब उहदे विच दित्ता चिट्ठी च भी इस तरह सानूं दिओ, इहदा इहते ही साडी गल होनी चाहीदी उदों नूं बैठक दे विच भी जिहड़ी होनी है, इह इह आपां लिख के दित्ता उहनां नूं। होर भी हैगे इहदे विच प्रपोजल दित्ते गए तुहाडे वल्लों? नहीं होर कोई प्रपोजल नहीं एड्डी हैगी, खास यही प्रपोजलां ने। समां उही टाइम तां तुसीं देता, स्थान उही रहेगा जिथे पहला मीटिंग हुंदी? देखो जिहड़ा असीं डेट देती आ टाइम तो स्थान जो सरकार तय करूगी, जो सरकार तय करूगी तो आप उत्थे जावे कोई गल नहीं पहुँचा। उ गल कही जा रही थी कि बार बार जो अपने तो स्थान पहुँच रहा है कितने किसान सिंघू बार्डर का ना कह दें भी इतने आके गल कर लें? नहीं इदा की कोई गल नहीं, असी वो सरकार ये चाहती है कितने ना कि साबित करना चाहती भी किसान जिद ते अड़िया होया, तो असी बिल्कुल इस गल हूँ समझते हुए आ जी चिट्ठी भेजी है भी असी उन्होंने कहा भी डेट खुले मन असी बैठे गल करने तरीक दौ, ये चर्चा बार बार जो मैं तुम्हें नहीं कहूँगा धनवादी हाँ पर गोदी मीडिया वो प्रचार कर रहा कि देखो जी किसान जिद पेड़ा हुआ है और प्रधानमंत्री सर झुकाकर खुले मन से बात करना चाहते हैं, इदां दी गल्लों कट्टण लई असीं जिहड़ी हुण उन्हां नूं कहा भी असीं भी किसान भी खुले मन नाल गल करने नूं तैयार आ, असीं आ रहे हैं कोई गल नहीं, दसो सानूं किहड़ा समें तां किहड़ा स्थान उत्थे आ जाएंगे कोई गल। इस बार मीटिंग दे विच उम्मीद है, तुसीं उम्मीद रखदे हो इस बार दी जिहड़ी मीटिंग होण जा रही? देखो असीं शुरू तों आशावादी लोग आ जिहड़ा किसान खासकर, नहीं तां तुसीं देखियो भी जिहड़े लोग बिजनेस फेल हो जांदे आ उह दुबारा कई वारी उस बिजनेस दा सोचदे नहीं, एक किसान ही है जिहदी फसल पानी आउंदा हड़ जांदी है प्रभावित हो जाती है सारी फसल मर जाती है, वह अगले सीजन फिर बीजदा उही फसल उही फिर आशा दे नाल, कई बार गड़े पै जाते तबाह हो जाती है पर अगले सीजन तो फिर उठता फिर वो कहता भी फसल मैं बीजदा, इस करके किसान आशावादी है शुरू तो वो अपनी आशा जी उन्हें बरकरार रखते हुए भी कोई गल नहीं अगले साड़िया 3-4 मीटिंगा समझ लवें कि साड़िया 2 फसल हड़ च आ गई तो हूँ नवी बारी चले हैं नवी फसल बीजी है, तो कोई गल नहीं देखते हैं की करती है सरकार हूँ की लैके आती है। सरकार के नुमाइंदों वालों ये गल कही जा रही है कि साड़ी मजबूरी समझो, साड़ी मजबूरी है असं कानून रद्द नहीं कर सकते, मजबूरी आखिर की है? मजबूरी जी है जी सरकार की वो साफ शब्दों च नज़र आती है कि सरकार ने पिछलिया 6-6.5 सालों एक कम नहीं चंगा किया, वह चाहे नोटबंदी होवे चाहे GST होवे चाहे 370 होवे, सरकार ने इन्ने क गलत काम किए, इन्ने क गलत कानून लिया
ਉਹਨਾਂ ਨੂੰ ਲੱਗਦਾ ਜੇ ਅੱਜ ਇੱਕ ਆਹ ਵਾਪਸ ਹੋਇਆ ਤਾਂ ਬਾਕੀ ਵੀ ਰੌਲਾ ਪੈਣਗੇ, ਸਾਰੇ ਕਾਨੂੰਨ ਵਾਪਸ ਹੋਣਗੇ, ਕਿਉਂਕਿ ਉਹਨਾਂ ਦੀਆਂ ਕਰਤੂਤਾਂ ਚੰਗੀਆਂ ਨਹੀਂ ਹੁਣ ਤੱਕ, ਕੋਈ ਕੰਮ ਹੁਣ ਤੱਕ ਚੰਗਾ ਕੀਤਾ ਹੀ ਨਹੀਂ ਇਸ ਸਰਕਾਰ ਨੇ। ਲੋਕਾਂ ਨੂੰ ਸਿਰਫ ਫਿਰਕੂ ਪ੍ਰਸ ਦੀ ਰਾਜਨੀਤੀ ਕਰਕੇ ਆਪਣੀ ਸਰਕਾਰ ਦੁਆਰਾ ਬਣਾ ਲਈ ਹੈ, ਧਰਮਾਂ ਦੇ ਨਾਂ 'ਤੇ ਵੰਡੀਆਂ ਪਾ ਕੇ ਬਣਾ ਲਈ ਹੈ। ਉਹ ਹਿੰਦੂ ਸਿੱਖ ਨਾਲ ਲੜਾਤਾ, ਹਿੰਦੂ ਮੁਸਲਮਾਨ ਨਾਲ ਲੜਾਤਾ, ਹਿੰਦੂ ਈਸਾਈ ਨਾਲ ਲੜਾਤਾ, ਉਹ ਇਸ ਤਰ੍ਹਾਂ ਦੀ ਰਾਜਨੀਤੀ ਕਰਕੇ ਆਉਂਦੇ ਰਹੇ ਆ, ਪਰ ਉਹਨਾਂ ਦੀ ਸਟ੍ਰੈਟਜੀ ਕੋਈ ਨਹੀਂ, ਕੋਈ ਚੰਗਾ ਕੰਮ ਨਹੀਂ। ਹੁਣ ਤਾਈਂ ਉਹ ਸਾਰੇ ਲੋਕ ਗਲ ਪੈਣਗੇ, ਇਸੇ ਗੱਲ ਦਾ ਭੈ ਬਣਿਆ, ਇਸੇ ਗੱਲ ਦਾ ਡਰ ਆ। ਔਰ ਉਹ ਕਹਿਤਾ ਸੀ ਜੈਨ ਜੀ ਨੇ ਇੱਕ ਦਿਨ ਡਿਬੇਟ ਦੇ ਵਿੱਚ ਵੀ ਸਰਕਾਰ ਦੀ ਬੜੀ ਮਜਬੂਰੀ ਆ ਜੀ, ਉਹ ਇਹਨਾਂ ਨੂੰ ਵਾਪਸ ਨਹੀਂ ਕਰ ਸਕਦੇ ਅਤੇ ਰੱਦ ਨਹੀਂ ਕਰ ਸਕਦੇ। ਇਹਦਾ ਮਤਲਬ ਮਜਬੂਰੀ ਜਿਹੜੀ ਆ ਉਹਨੀ ਦੱਸਤੀ, ਮਜਬੂਰੀ ਇਹੀ ਆ ਵੀ ਉਹਨਾਂ ਨੇ ਕੋਈ ਕਿੱਤਾ ਕੰਮ ਕੋਈ ਚੱਜ ਦਾ ਅੱਜ ਤਾਈਂ ਕੀਤਾ ਨਹੀਂ, ਇਹ ਮਜਬੂਰੀ ਆ ਸਰਕਾਰ ਦੀ ਜੀ। ਉਹਦੇ ਬਾਰੇ ਜਿਹੜੀ ਗੱਲਬਾਤ ਤੁਸੀਂ ਮੈਸੇਜ ਦਿੱਤਾ ਸੀਗਾ, ਉਹ ਜਿਸ ਤਰੀਕੇ ਦੇ ਨਾਲ ਸਿਮ ਪੋਰਟ ਕਰਾਉਣ ਬਾਰੇ ਕਿਹਾ ਗਿਆ ਸੀ, ਲੋਕ ਟਾਵਰਾਂ ਦੇ ਕਨੈਕਸ਼ਨ ਵੀ ਕੱਟੀ ਜਾ ਰਿਹਾ, ਕੁਝ ਲੋਕ ਇਤਰਾਜ਼ ਜਤਾ ਰਹੇ ਕਿ ਇਹਨਾਂ ਟਾਵਰਾਂ ਦੇ ਉੱਪਰ ਕੁਝ ਹੋਰ ਸਿਮਾਂ ਦੇ ਵੀ ਜਿਹੜੀ ਰੇਂਜ ਵਗੈਰਾ ਆਉਂਦੀ ਹੈਗੀ ਆ। ਅਸਲ ਦੇ ਵਿੱਚ ਆਪਣੀ ਕਿਸਾਨ ਜਥਿਆਂ ਦੇ ਵੱਲੋਂ ਸਹੀ ਤੌਰ 'ਤੇ ਜਿਹੜਾ ਮੈਸੇਜ ਉਹ ਹੈ ਕਿ ਦੇਖੋ, ਅਸੀਂ ਮੈਂ ਤਾਂ ਅੱਜ ਸਵੇਰੇ ਵੀ ਮੈਸੇਜ ਪਾਇਆ ਆਪਣੇ ਗਰੁੱਪ ਦੇ ਵਿੱਚ, ਮੈਂ ਮੈਸੇਜ ਪਾਇਆ ਕਿ ਸਾਡੇ ਕਿਸਾਨਾਂ ਵੱਲੋਂ ਸਾਰੇ ਸੰਯੁਕਤ ਮੋਰਚੇ ਵੱਲੋਂ ਵੀ ਜਾਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਕਿਸੇ ਵੱਲੋਂ ਇਹ ਗੱਲ ਨਹੀਂ ਆਖੀ ਗਈ ਵੀ ਕਨੈਕਸ਼ਨ ਕੱਟੋ। ਇਹ ਗੱਲ ਆਖੀ ਸੀ ਵੀ ਜੀਓ ਦਾ ਬਾਈਕਾਟ, ਬਾਈਕਾਟ ਦਾ ਮਤਲਬ ਜੀਓ ਦੀਆਂ ਜਿੰਨੀਆਂ ਸਿੰਮਾਂ ਆਪਣੇ ਮੋਬਾਈਲਾਂ 'ਚ ਹੈਗੀਆਂ ਉਹ ਚਾਹੇ ਆਪਣੇ ਆ ਚਾਹੇ ਆਪਣੇ ਫਰੈਂਡ ਸਰਕਲ 'ਚ ਆ ਭਾਵੇਂ ਆਪਣੇ ਰਿਸ਼ਤੇਦਾਰਾਂ 'ਚ ਭਾਈ ਬੰਧੂਆਂ ਦੇ ਵਿੱਚ ਆ, ਉਹ ਸਾਰੀਆਂ ਸਿੰਮਾਂ ਤੋੜ ਕੇ ਸਿੱਟ ਦਿਓ ਜਦ ਸਿੰਮ ਨੇ, ਫਿਰ ਟਾਵਰ ਜੋ ਮਰਜ਼ੀ ਲਾਈ ਜਾਣ। ਇਸ ਕਰਕੇ ਸਾਡਾ ਜਿਹੜਾ ਅਸਲੀ ਮੈਸੇਜ ਆ ਉਹ ਇਹ ਆ ਵੀ ਇਹਦਾ ਜਿਹੜਾ ਅਡਾਨੀ ਅਤੇ ਵਾਨੀਆਂ ਦੇ ਜਿੰਨੇ ਪ੍ਰੋਡਕਟ ਨੇ ਇਹਨਾਂ ਦਾ ਪੂਰਨ ਬਾਈਕਾਟ, ਨਾ ਕਿ ਅਸੀਂ ਉਹਨਾਂ ਦੇ ਸ਼ੋਰੂਮ ਤੋੜਨੇ, ਨਾ ਕਿ ਅਸੀਂ ਜਾ ਕੇ ਉਹਨਾਂ ਦੇ ਟਾਵਰ ਭੰਨ ਤੋੜ ਕਰਨੀ, ਇਹ ਸਾਡਾ ਕੋਈ ਡੰਡਾ ਨਹੀਂ, ਨਾ ਕਿਸੇ ਦਾ ਸੁਨੇਹਾ ਆ। ਅਤੇ ਅਸੀਂ ਅਪੀਲ ਵੀ ਕਰਦੇ ਨੌਜਵਾਨ, ਆਪਾਂ ਨੌਜਵਾਨਾਂ ਨੂੰ ਕਹਿੰਦੇ ਸਾਡਾ ਪੀਸਫੁੱਲ ਚੱਲ ਰਿਹਾ ਔਰ ਅਸੀਂ ਅੱਗੇ ਵੱਧ ਰਹੇ ਹਾਂ, ਪੀਸਫੁੱਲੀ ਅੱਗੇ ਵੱਧ ਰਹੇ ਹਾਂ। ਸਰਕਾਰ ਕੋਈ ਜਵਾਬ ਨਹੀਂ ਹੈ, UNO ਤੱਕ ਇਹਨਾਂ ਕੋਈ ਜਵਾਬ ਨਹੀਂ ਹੈ, ਸਰਕਾਰ ਤਾਂ ਫਸੀ ਪਈ ਹੈ ਇਸ ਵੇਲੇ। ਉਹ ਸੱਪ ਦੇ ਮੂੰਹ 'ਚ ਕਿੜਲੀ ਵਾਲੀ ਗੱਲ ਸਰਕਾਰ ਦੀ ਇਸ ਵੇਲੇ ਹੋਈ ਪਈ ਆ, ਉਹ ਨਜ਼ਰ ਆਉਂਦੀ ਹੈ ਵੀ ਜੇ ਹੁਣ ਕਹਿੰਦੇ ਹੁੰਦੇ ਆ ਖਾਵੇ ਅਤੇ ਕੋੜੀ ਛੱਡੇ ਦੇ ਕਲੰਕੀ, ਅਤੇ ਉਹ ਹੁਣ ਜਿਹੜੀ ਗੱਲ ਨਜ਼ਰ ਆ ਰਹੀ ਆ ਹੁਣ ਉਹਨਾਂ ਨੂੰ ਉਹ ਸਮਝ ਨਹੀਂ ਆ ਰਿਹਾ ਵੀ ਕਿਹੜਾ ਸਿਆਪਾ ਗੱਲ ਪਾ ਲਿਆ ਸੀ। ਅਤੇ ਇਸ ਕਰਕੇ ਸਾਨੂੰ ਨੌਜਵਾਨਾਂ ਨੂੰ ਅਪੀਲ ਆ, ਕੋਈ ਇੱਦਾਂ ਦਾ ਕਦਮ ਨਹੀਂ ਚੱਕਣਾ ਜਿਹਦੇ ਨਾਲ ਤੁਹਾਡੇ ਵੱਲ ਉਂਗਲ ਉੱਠੇ, ਸਰਕਾਰ ਵੱਲ ਉਂਗਲਾਂ ਚਾਰੇ ਉੱਠੀਆਂ ਹੋਈਆਂ ਨੇ, ਉੱਧਰ ਹੀ ਉੱਠਣ ਦਿਓ। ਇਸ ਕਰਕੇ ਤੁਸੀਂ ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਤਹਿਸ ਚਾ ਕੇ ਵੀ ਆਪਾਂ ਟਾਵਰਾਂ ਦੀ ਕਨੈਕਸ਼ਨ ਕੱਟ ਦਈਏ। ਇਹ ਅਪੀਲ ਕਰੋ ਵੀ ਜਿਹੜਾ ਆਪਣਾ ਰਿਸ਼ਤੇਦਾਰ ਭੈਣ ਭਰਾ ਆ ਸਿੰਮਾਂ ਤੋੜ ਦਿਓ ਸਾਰੇ, ਇਹਦਾ ਪੂਰਨ ਜਿੰਨੇ ਪ੍ਰੋਡਕਟ ਆ ਅਡਾਨੀ ਵਾਨੀ ਦੇ ਉਹਨਾਂ ਦਾ ਬਾਈਕਾਟ ਕਰ ਦਿਓ। ਇਹ ਮੈਸੇਜ ਆ ਸਾਡਾ। ਮੀਟਿੰਗ ਦੀ ਜਿਹੜੀ ਗੱਲਬਾਤ ਕਰ ਰਹੀ ਮੈਂ ਭੁੱਲ ਗਿਆ ਸੀ ਪਹਿਲਾਂ, ਮੀਟਿੰਗ ਕੱਲ੍ਹ ਦੀ ਵੀ ਕੀਤੀ ਜਾ ਸਕਦੀ ਸੀ, ਪਰਸੋਂ ਦੀ ਵੀ ਕੀਤੀ ਜਾ ਸਕਦੀ ਸੀ, 29 ਤਰੀਕ ਦੀ ਰੱਖੀ ਹੈ, ਇਸ ਲਈ ਕਿ ਸ਼ਹੀਦੀ ਸਮਾਗਮ ਨੇ ਇਸ ਲਈ। ਬਿਲਕੁਲ, ਸਾਡਾ ਜੀ ਜਿਹੜਾ ਹੁਣ 27 ਅਤੇ 28 ਦਾ ਆ ਉਹ ਦੋ ਦਿਨ ਤੁਹਾਨੂੰ ਸਟੇਜ ਤੋਂ ਵੀ ਨਜ਼ਰ ਆਏਗਾ, ਸ਼ਹੀਦੀ ਸਮਾਗਮ ਨੂੰ ਸਮਰਪਿਤ ਹੈ ਸਾਡੀ ਸਟੇਜ ਦੋ ਦਿਨ, ਔਰ ਧਾਰਮਿਕ ਸਾਰੇ ਪ੍ਰੋਗਰਾਮ ਚੱਲਣੇ ਨੇ ਇਹਨਾਂ ਦਿਨਾਂ ਦੇ ਵਿੱਚ। ਤਾਂ ਤੁਸੀਂ ਮੰਨੋਗੇ ਵੀ ਜਿਹੜੇ ਲੋਕ ਸਹੀ ਸਿੱਖ ਪਰਿਵਾਰ ਨੇ ਉਹ ਤਾਂ ਸ਼ਾਦੀਆਂ ਵੀ ਬੰਦ ਕਰ ਦਿੰਦੇ ਨੇ, ਆਪਣੇ ਘਰ DJ ਲਾਉਣੇ ਬੰਦ ਕਰ ਦਿੰਦੇ ਨੇ ਕਿ ਵੱਡੀ ਸਾਡੇ ਜਿਹੜੀ ਕਹਿ ਦਿਓ ਪੰਜਾਬ ਦੇ ਵਿੱਚ ਕਈ ਥਾਵੀਂ ਸੌਂਦੇ ਵੀ ਪੁੰਜੇ। ਇਹ ਜਿਹੜੀ ਸ਼ਹਾਦਤ ਹੈ ਇਹ ਭੁਲਾਉਣ ਵਾਲੀ ਨਹੀਂ ਹੈ, ਉਹ ਛੋਟੇ ਛੋਟੇ ਬੱਚਿਆਂ ਨੇ ਆਪਣੀ ਅਣਖ ਗੈਰਤ ਆਪਣੇ ਡਿਸਿਪਲਨ ਲਈ ਆਪਣੇ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸੇਧ ਦਿੱਤੀ ਸੀ, ਦਸਮ ਪਿਤਾ ਨੇ ਦੂਸਰੀਆਂ ਕੌਮਾਂ ਲਈ ਲੜਨ ਦੀ ਗੱਲ ਕੀਤੀ ਸੀ, ਉਹਦੇ ਵਾਸਤੇ ਦੂਸਰੀਆਂ ਕੌਮਾਂ ਵਾਸਤੇ ਦੂਸਰੇ ਧਰਮਾਂ ਮਜ਼ਹਬਾਂ ਵਾਸਤੇ ਆਪਣੀ ਸ਼ਹਾਦਤ ਦਿੱਤੀ, ਉਹ ਐਡੀ ਵੱਡੀ ਸ਼ਹਾਦਤ ਹੈ ਇਹ ਭੁੱਲਣ ਵਾਲੀ ਨਹੀਂ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੀ ਦੋ ਦਿਨ ਉਹ ਮੀਟਿੰਗ ਨਹੀਂ ਕਿਸੇ ਨਾਲ ਕਰ ਸਕਦੇ, ਇਸ ਕਰਕੇ 29 ਤਰੀਕ ਦਿੱਤੀ। ਏਜੰਡਾ ਇਸ ਵਾਰ ਵੀ ਆਪਣਾ ਯੱਸਿਆਂ ਨੂੰ ਉਹਦਾ ਹੀ ਦੇਖੋ, ਇਹ ਤਾਂ ਕਲੀਅਰ ਕੱਟ ਲਿਖਤਾ ਵੀ ਤੁਸੀਂ ਸਾਨੂੰ ਦੱਸੋ ਭਾਈ ਵੀ ਇਹਨਾਂ ਨੂੰ ਰੱਦ ਕਿਵੇਂ ਕਰਨਾ, ਇਹਦਾ ਮਤਲਬ ਕੀ ਹੋਇਆ? ਫਿਰ ਇਹੀ ਮਤਲਬ ਹੈ ਨਾ ਵੀ ਅਸੀਂ ਹੁਣ ਇਹ ਸੋਧਾਂ ਸੁਧਾਂ ਵਾਲੀ ਗੱਲ ਨਹੀਂ, ਸਾਨੂੰ ਇਹ ਦੱਸੋ ਵੀ ਰੱਦ ਕਿਵੇਂ ਕਰਨੇ ਆ, ਸਾਨੂੰ ਇਹ ਦੱਸੋ ਵੀ MSP ਜਿਹੜੀ ਉਹਦੀ ਪ੍ਰੋਕਿਓਰਮੈਂਟ ਕਿਵੇਂ ਲਾਗੂ ਕਰਨੀ ਹੈ, ਹੈ ਨਾ? ਇਹ ਦੱਸੋ ਵੀ ਸਵਾਮੀਨਾਥਨ ਜਿਹੜੀ C2+ ਵਾਲੀ ਆ ਉਹ ਕਿੱਥੇ ਲਾਗੂ ਕੀਤੀ ਹੈ ਤੁਸੀਂ? ਆਹ ਗੱਲਾਂ ਨੇ, ਇਹ ਜਿਹੜੀਆਂ ਗੱਲਾਂ ਨੇ ਉਹ ਸਾਨੂੰ ਇਹਦੇ ਵਿੱਚ ਹੀ ਸਾਡੀ ਚਰਚਾ ਕਰੋ। ਹੁਣ ਇਹਨਾਂ 'ਤੇ ਨਹੀਂ ਸੋਧਾਂ ਸੁਧਾਂ 'ਤੇ ਨਹੀਂ ਚਰਚਾ ਹੋਣੀ, ਜੇ ਤੁਸੀਂ ਸਾਨੂੰ ਸੱਦਣਾ ਸੱਦੋ, ਨਹੀਂ ਸੱਦਣਾ ਨਾ ਸੱਦੋ, ਸਿੱਧੀ ਗੱਲ ਹੈ। ਜੇ ਬੁਲਾਉਣਾ ਸਾਨੂੰ ਇਸ ਗੱਲ 'ਤੇ ਸਾਨੂੰ ਬੁਲਾਓ, ਬੈਠਕ ਕਰਾਂਗੇ ਅਸੀਂ, ਬੈਠ ਕੇ ਗੱਲ ਵੀ ਕਰਾਂਗੇ, ਪਰ ਗੱਲ ਇਸ ਚਰਚਾ 'ਤੇ ਹੋਣੀ ਚਾਹੀਦੀ। ਅਸੀਂ ਪਹਿਲਾਂ ਲਿਖ ਕੇ ਭੇਜ ਰੱਦ ਕਿਵੇਂ ਹੋਣਗੇ, ਰੱਦ ਕਿਵੇਂ ਹੋਣਗੇ, ਵਾਰ ਵਾਰ ਉਹਨਾਂ ਦੇ ਵੱਲੋਂ ਗੱਲ ਤਾਂ ਇਹੀ ਕਹੀ ਜਾ ਰਹੀ ਹੈ ਕਿ ਸੋਧ ਹੀ ਕਰਨੀ। ਨਹੀਂ, ਉਹ ਕਹੀ ਜਾਣ, ਅਸੀਂ ਕਹਿੰਦੇ ਰੱਦ ਕਰਨੀ, ਅਸੀਂ ਤਾਂ ਹੁਣ ਉਹਨਾਂ ਨੂੰ ਇਹ ਵੀ ਲਿਖਤਾ ਵੀ ਤੁਸੀਂ ਰੱਦ ਕਿਵੇਂ ਕਰਨੇ ਆ, ਇਹ ਸਾਨੂੰ ਦੱਸੋ ਪਹਿਲਾਂ। ਆਹ ਗੱਲ ਹੈ, ਬਸ ਮੀਟਿੰਗ ਦੇ ਵਿੱਚ ਨਹੀਂ ਕੰਮ ਸਿਰੇ ਚੜ੍ਹਦਾ ਤਾਂ ਚੀਕ ਪਵਾਉਂਗੇ ਸਰਕਾਰ। ਬਿਲਕੁਲ ਪਏਗੀ, ਬਿਲਕੁਲ ਪਏਗੀ, ਕਿਉਂਕਿ ਤੁਸੀਂ ਵੇਖੋ ਅੱਜ ਵੱਡੀ ਸੰਖਿਆ ਦੇ ਵਿੱਚ ਉੱਤਰਾਖੰਡ ਤੋਂ ਆਏ ਨੇ ਗਾਜ਼ੀਪੁਰ ਬਾਰਡਰ 'ਤੇ। ਤੁਸੀਂ ਇਹ ਵੇਖੋ ਵੀ ਗਾਜ਼ੀਪੁਰ ਬਾਰਡਰ 'ਤੇ ਆਏ ਨੇ, ਜਿਹੜਾ ਪਲਵਲ ਬਾਰਡਰ ਹੈ ਉੱਥੇ ਪਹਿਲਾਂ 1200 ਬੰਦਾ ਸੀ, ਅੱਜ 1200 ਬੰਦੇ ਦੀ ਜਗ੍ਹਾ ਉੱਥੇ 12000 ਬੰਦਾ ਬੈਠਾ।
ਤੁਸੀਂ ਇਹ ਵੇਖੋ ਵੀ 12,000 ਬੰਦਾ ਉੱਥੇ ਪਲਵਲ ਬਾਰਡਰ 'ਤੇ ਆ ਗਿਆ, ਰਾਜਸਥਾਨ ਵਾਲੇ ਵੱਡੀ ਗਿਣਤੀ 'ਚ ਆ ਗਿਆ, ਉਹ ਅੱਧਾ ਸੀ ਬੰਦ ਜੈਪੁਰ ਵਾਲਾ, ਅੱਜ ਪੂਰਾ ਬੰਦ ਹੋ ਗਿਆ। ਕਹਿਣ ਦਾ ਭਾਵ ਕੀ ਆ ਕਿ ਪੂਰੇ ਦੇ ਪੂਰੇ ਅਸੀਂ ਇੱਕ ਅੱਜ ਉਹ ਇੱਥੇ ਦੱਸ ਕੇ ਗਏ ਨੇ ਮੈਨੂੰ, ਹੁਣ ਪੂਰੇ ਹਰਿਆਣੇ ਦੇ ਬਾਰਡਰਾਂ ਦਾ ਨਹੀਂ ਪਤਾ, ਇੱਕ ਕੋਈ 6ਵਾਂ ਵੀ ਜਿਹੜਾ ਛੋਟਾ ਸੀ ਉਹ ਹਾਈਵੇ ਉਹ ਵੀ ਬੰਦ ਕਰਤਾ। ਅਤੇ ਕਹਿਣ ਦਾ ਭਾਵ ਇਹ ਆ ਵੀ ਕਿਲਾਬੰਦੀ ਦਿੱਲੀ ਦੀ ਹੋ ਰਹੀ ਹੈ ਅਤੇ ਹੌਲੀ ਹੌਲੀ ਇਹ ਸਰਕਾਰ ਨੂੰ ਚੈਲੇਂਜ ਹੈ। ਮੇਰੇ ਵੀਰ ਤੁਸੀਂ ਦੇਖੋ ਵੀ ਜਿਹੜੇ 5 ਹਾਈਵੇ ਉੱਤੇ ਕਿਸਾਨ ਕਬਜ਼ਾ ਕਰਕੇ ਬੈਠੇ ਆ, ਤੁਸੀਂ ਮੰਨੋਗੇ ਇਹਨੂੰ ਕਬਜ਼ਾ ਆਇਆ ਜਮਾ ਕੇ ਬੈਠੇ, ਸਰਕਾਰ ਦੀ ਹਿੰਮਤ ਨਹੀਂ ਆ ਕੇ ਖਾਲੀ ਕਰਾ ਲਵੇ। ਚੈਲੇਂਜ ਹੈ, ਲਲਕਾਰ ਹੈ, ਤਾਨਾਸ਼ਾਹ, ਇੰਨੀ ਤਾਨਾਸ਼ਾਹ ਲਲਕਾਰ ਹੈ ਵੀ ਆ ਫਿਰ ਜੇ ਸਰਕਾਰ ਹੈ ਤੂੰ ਕਿਹੋ ਜਿਹੀ ਸਰਕਾਰ ਹੈ, ਅਤੇ ਕੋਈ ਐਡੀ ਗੱਲ ਨਹੀਂ, ਸਰਕਾਰ ਇਹ 'ਤੇ ਵੇਖੇ ਕੀ ਕਰਨਾ। ਅਸੀਂ ਆਪਣੇ ਵੱਲੋਂ ਜਿਹੜੀ ਆ ਉਹਨੇ ਗੇਂਦ ਸਾਡੇ ਪਾਲੇ 'ਚ ਸਿੱਟੀ ਸੀ, ਅਸੀਂ ਉਹਨਾਂ ਦੇ ਪਾਲੇ 'ਚ ਸੁੱਟ ਦਿੱਤੀ। ਗੱਲਬਾਤ ਕਰਨੀ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਹੈਗਾ ਜਿਹੜਾ, ਹਾਂਜੀ ਰੋਜ਼ਾਨਾ, ਹਾਂਜੀ ਮੈਂ ਲੋਕਨਾਥ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਹਾਂ। ਤੁਸੀਂ ਸਾਡੇ ਵੀਰ ਜਿਹੜੀ ਸਾਡੀ ਗੱਲ ਤੁਸੀਂ ਪਹੁੰਚਾਉਣ 'ਚ ਸਮਰੱਥ ਰਹੇ ਹਾਂ, ਕਿਉਂਕਿ ਕੁਛ ਗੋਦੀ ਮੀਡੀਆ ਤਾਂ ਵਿਕਿਆ ਹੋਇਆ ਜਿਹੜੇ ਇਹ ਸਾਡੇ ਚੈਨਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਧੰਨਵਾਦ ਜੀ, ਸਾਡਾ ਵੀ ਆਪਣਾ ਫਰਜ਼ ਬਣਦਾ ਹੈ। ਤਾਂ ਇਹ ਸਨ ਮਨਜੀਤ ਸਿੰਘ ਰਾਏ ਜੀ, ਜਿਹਨਾਂ ਦੇ ਵੱਲੋਂ ਜਿਹੜੀ ਇਹ ਮੀਟਿੰਗ ਹੋਈ ਆ ਉਹਦੇ ਬਾਰੇ ਸਾਨੂੰ ਵਿਸਥਾਰਪੂਰਵਕ ਚਰਚਾ ਵੀ ਕੀਤੀ ਗਈ ਹੈ, ਉਹਦੇ ਬਾਰੇ ਪੂਰੀ ਤਰੀਕੇ ਨਾਲ ਸਾਨੂੰ ਜਾਣਕਾਰੀ ਦਿੱਤੀ ਗਈ। ਕੈਮਰਾਮੈਨ ਗੁਰਦੀਪ ਦੇ ਨਾਲ ਸੁਖਵਿੰਦਰ ਸਿੱਧੂ, ਰੋਜ਼ਾਨਾ ਲੋਕਨਾਥ ਟੀਵੀ, ਸਿੰਘੂ ਬਾਰਡਰ।